ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਸਤਿ-ਪੁਰਖ ਜਿਨੀ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਓ। ਕਹਿੰਦੇ ਸਤਿਪੁਰਖ ਕਿਹਨੂੰ ਕਹਿੰਦੇ ਹਨ? ਜਿਨ੍ਹਾਂ ਨੇ ਜਾਣਿਆ ਹੈਗਾ ਸੱਚ ਦੇ ਗਿਆਨ ਨੂੰ, ਆਪਣੇ ਆਪੇ ਦੇ ਗਿਆਨ ਨੂੰ, ਆਪਣੇ ਆਪ ਨੂੰ ਬੁੱਝਿਆ ਹੈ। ਸਤਿਗੁਰ ਉਹਨਾਂ ਨੂੰ ਕਿਹਾ ਜਾ ਸਕਦਾ, ਜਾਂ ਉਹਨਾਂ ਦਾ ਨਾਂ ਸਤਿਗੁਰ ਪੈ ਜਾਂਦਾ ਹੈ। ਤਿਸਕੇ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਓ। ਹੁਣ ਉਹਦੀ ਸੰਗਤ ਵਿੱਚ ਜਿਹੜੇ ਵੀ ਸਿੱਖ ਹੁੰਦੇ ਹਨ ਉੱਧਰ ਜਾਂਦੇ, ਉਹਨਾਂ ਨੂੰ ਵੀ ਸੱਚ ਦਾ ਗਿਆਨ ਹੋ ਜਾਂਦਾ ਹੈ ਜੇ ਕੋਈ ਸਮਝਣਾ ਚਾਹਵੇ। ਅਤੇ ਨਾਨਕ ਜੀ ਕਹਿੰਦੇ ਉਹ ਹਰਿ ਦੇ ਹੀ ਗੁਣ ਗਾਉਂਦੇ ਹੈਗੇ। ਉਹ ਆਪ ਵੀ ਗਾਉਂਦਾ ਹੈ ਅਤੇ ਦੂਸਰਿਆਂ ਨੂੰ ਵੀ ਆਪਣੇ ਹਰਿ ਦੇ ਗੁਣ, ਆਪਣੇ ਮੂਲ ਦੇ ਗੁਣ ਗਾਉਣ ਦੇ ਲਈ ਪ੍ਰੇਰਿਤ ਕਰਦਾ ਹੈ। ਹਰਿ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ। ਕਿਉਂਕਿ ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਬਜਾਇਆ, ਕਿਉਂਕਿ ਜਿਹੜਾ ਹਰ ਦਾ ਧਿਆਨ ਹੈਗਾ ਉਹੀ ਹੈ ਹਵਾ ਦੇ ਦੁਆਰਾ ਜਿਹੜਾ ਬੋਲ ਕੇ ਬਾਹਰ ਦੱਸ ਰਿਹਾ ਹੈਗਾ। ਇਸ ਕਰਕੇ ਜਿਹੜਾ ਸਾਰਿਆਂ ਦੇ ਵਿੱਚ ਹਰ ਹੈਗਾ ਜਾਂ ਰਾਮ ਹੈਗਾ, ਅਤੇ ਉਹਦਾ ਇਹ ਧਿਆਨ ਜਿਹੜਾ ਇਹ ਹਵਾ ਦੇ ਦੁਆਰਾ ਬਾਹਰ ਬੋਲਦਾ ਹੈਗਾ ਤ੍ਰਿਕੁਟੀ ਦੇ ਵਿੱਚ ਜੁੜ ਕੇ। ਅਤੇ ਜਿਹਨੂੰ ਇਸ ਚੀਜ਼ ਦਾ ਗਿਆਨ ਹੁੰਦਾ ਹੈਗਾ ਉਹ ਸਤਿਪੁਰਖ, ਉਹਨੂੰ ਸੱਚਾ ਪੁਰਖ ਕਿਹਾ ਜਾ ਸਕਦਾ ਹੈ। ਕਿਉਂਕਿ ਜਿਹਨੂੰ ਸੱਚ ਦਾ ਗਿਆਨ ਹੈ ਉਹੀ ਸੱਚਾ ਪੁਰਖ ਹੋ ਸਕਦਾ ਹੈ। ਕਿਉਂਕਿ ਸਤਿਗੁਰ 'ਤੇ ਨਾਮ ਪਾਇਆ ਜਾਏ, ਜਿਹੜਾ ਨਾਮ ਹੈਗਾ ਉਹ ਸੱਚ ਦੇ ਗਿਆਨ ਤੋਂ ਮਿਲਦਾ ਹੈ। ਸੱਚ ਦਾ ਗਿਆਨ ਜਿਹੜਾ ਹੁਕਮ ਦੇ ਨਾਲ ਜੁੜੂਗਾ ਅਤੇ ਉਹਨੂੰ ਹੀ ਹੋਏਗਾ। ਕਿਉਂਕਿ ਜਿਹੜਾ ਆਪਣਾ ਮੂਲ ਹੈਗਾ ਹੁਕਮੀ ਬੰਦਾ ਹੈਗਾ, ਨਾਨਕ ਬੈਠਾ ਪੱਖੇ ਵਾਓ, ਜਿਹੜਾ ਅੰਦਰ ਸਾਹ ਲੈਂਦਾ ਹੈਗਾ ਉਹਨੂੰ ਸਤਿਗੁਰ ਕਿਹਾ ਹੈਗਾ। ਅਤੇ ਜਿਹੜਾ ਸਰੀਰ ਦੇ ਨਾਲ ਜੁੜ ਕੇ ਸਰੀਰ ਨੂੰ ਚਲਾਉਂਦਾ ਹੈਗਾ ਉਹ ਮਨ ਹੈ, ਧਿਆਨ ਹੈਗਾ। ਅਤੇ ਜਿਹਨੂੰ ਇਸ ਦਾ ਗਿਆਨ ਹੈਗਾ ਉਹ ਆਪ ਵੀ ਉਹਨੂੰ ਗਿਆਨ ਹੈਗਾ ਅਤੇ ਉਹ ਹੁਕਮ ਵਿੱਚ ਜੁੜਿਆ ਹੁੰਦਾ ਹੈ ਅਤੇ ਦੂਸਰਿਆਂ ਨੂੰ ਵੀ ਹੁਕਮ ਵਿੱਚ ਜੁੜਨ ਦੀ ਹੀ ਪ੍ਰੇਰਨਾ ਦਿੰਦਾ ਹੈ। ਅਤੇ ਇਸ ਕਰਕੇ ਉਹਦੀ ਜਿਹੜੀ ਸਿੱਖਿਆ ਹੈਗੀ ਹੈ ਅਤੇ ਉਹਦੇ ਨਾਲ ਜਿਹੜੇ ਹੈਗੇ ਆ ਦੂਸਰੇ ਵੀ, ਉਹਨਾਂ ਦਾ ਵੀ ਪਾਰ ਉਤਾਰਾ ਹੋ ਜਾਂਦਾ, ਭਾਵ ਸਾਗਰ ਤੋਂ ਬਾਹਰ ਨਿਕਲ ਜਾਂਦੇ ਹੈ ਆਪਣੇ ਹਰ ਦੇ ਗੁਣ ਗਾਉ ਕੇ। ਜੇ ਸਮਝਦਾ ਕਿ ਮੈਂ ਕੁਛ ਕਰਦਾ, ਫਿਰ ਇਹਨੂੰ ਮਤਲਬ ਹੰਕਾਰ ਹੋਣ ਕਰਕੇ ਹਾਂ ਮੈਂ ਨਾ ਵਿੱਚੋਂ ਖੋਵੇ, ਹਾਂ ਅੰਦਰਲੇ ਨੂੰ ਤਾਂ ਮੈਂ ਸਰੀਰ ਕਰਕੇ ਹੈਗੀ ਆ। ਪਰ ਜੇ ਇਹ ਗੁਣ ਗਾਊਗਾ, ਹੁਕਮ ਦੇ ਗੁਣ ਗਾਊਗਾ, ਹੁਕਮ ਨੂੰ ਵੱਡਾ ਕਰਕੇ ਮੰਨੂਗਾ। ਕਿਉਂਕਿ ਜਿਹੜਾ ਹੰਕਾਰੀ ਬੰਦਾ ਹੈ ਕਿਸੇ ਦੂਸਰੇ ਦੀ ਤਾਰੀਫ ਸੁਣਨੀ ਨਹੀਂ ਮੰਨਦਾ। ਪਰ ਜੇ ਇਸੇ ਕਰਕੇ ਇਸ ਮਨ ਨੂੰ ਕਿਹਾ ਗਿਆ ਹੈਗਾ ਕਿ ਜੇ ਗੁਣ ਗਾਊਂਗਾ, ਗੁਣ ਵਿਚਾਰੇ ਸੋ ਗਿਆਨੀ ਹੋਏ, ਗੁਣ ਮੇ ਗਿਆਨ ਪ੍ਰਾਪਤ ਹੋਏ। ਜਿਹੜਾ ਗੁਣਾਂ ਦੀ ਵਿਚਾਰ ਕਰਦਾ ਉਹ ਗਿਆਨੀ ਹੁੰਦਾ ਹੈ, ਕਿਉਂਕਿ ਗੁਣਾਂ ਦੇ ਵਿੱਚੋਂ ਹੀ ਗਿਆਨ ਪ੍ਰਾਪਤ ਹੋਣਾ ਹੈ। ਮੰਨੇ ਨਾਉ ਸਭੇ ਗੁਣ ਗਿਆਨ। ਜਿਹੜਾ ਹੁਕਮ ਨੂੰ ਮੰਨਦਾ ਹੈ ਉਹਨੂੰ ਸਾਰੇ ਗੁਣਾਂ ਦਾ ਗਿਆਨ ਹੋ ਜਾਂਦਾ ਹੈਗਾ, ਜਿਹੜਾ ਸੱਚ ਨੂੰ ਮੰਨਦਾ ਹੈਗਾ। ਹੁਣ ਇਸ ਕਰਕੇ ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਜਿਹਨੇ ਸੱਚ ਨੂੰ ਜਾਣ ਲਿਆ, ਸੱਚੇ ਪੁਰਖ ਨੂੰ, ਸੱਚਾ ਪੁਰਖ ਆਪਣਾ ਮੂਲ ਜਿਹੜਾ ਸਤਿਗੁਰ ਕੇ ਗਿਆ। ਕਿਲੇ ਬੋਲੇ ਭਗਤ ਦੀ ਸਤ ਸਰੂਪ, ਪਰਮ ਤੰਤ ਰੇਖ ਦਾ ਰੂਪ। ਹੁਣ ਜਿਹੜਾ ਵਿੱਚ ਬੋਲਣ ਵਾਲਾ ਹੈਗਾ ਉਹ ਸੱਚ ਦਾ ਸਰੂਪ ਹੈਗਾ, ਸੱਚ ਦਾ ਹੀ ਧਿਆਨ ਹੈਗਾ। ਪੂਰੀ ਬਸੰਤਾ ਸਾ ਪੁਰਖਾ। ਹੁਣ ਜਿਹੜਾ ਹਰੇਕ ਦੇ ਘੱਟ ਵਿੱਚ ਵੱਸਦਾ ਹੈਗਾ ਉਹ ਸੱਚਾ ਪੁਰਖ ਹੈਗਾ। ਉਹਨੂੰ ਸਤਿਪੁਰਖ ਕਿਹਾ ਗਿਆ, ਉਹਨੂੰ ਰਾਮ ਵੀ ਕਿਹਾ ਗਿਆ ਹੈ, ਉਹਨੂੰ ਗੁਰ ਵੀ ਕਿਹਾ ਗਿਆ ਹੈਗਾ। ਜਿੰਨਾ ਚਿਰ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਰਹੇ ਹੈਗੇ ਉਹਨਾਂ ਚਿਰ ਇਹ ਗੁਰ ਹੈਗਾ, ਗੁਰਦੇਵ ਮਾਤਾ, ਗੁਰਦੇਵ ਪਿਤਾ। ਹੁਣ ਉਹਨਾਂ ਚਿਰ ਇਹ, ਜਿੰਨਾ ਚਿਰ ਗਿਆਨ ਘੱਟ ਹੈਗਾ, ਸੱਚ ਦਾ ਗਿਆਨ ਜੇ ਪੂਰਾ ਨਹੀਂ ਹੈਗਾ, ਉਹਨਾਂ ਚਿਰ ਗੁਰਦੇਵ ਹੈ, ਗੁਰਦੇਵ ਕਹਿ ਸਕਦੇ ਆਪਾਂ। ਗੁਰ ਤੋਂ ਸਤਿਗੁਰ ਬਣ ਜਾਂਦਾ। ਗੁਰ ਦੇ ਨਾਲ ਇੱਕ ਹੋਰ ਗੁਣ ਲੱਗ ਜਾਂਦਾ ਹੈਗਾ ਸੱਚ ਦਾ, ਵੀ ਸੱਚ ਦਾ ਗਿਆਨ ਹੈਗਾ। ਹੁਣ ਪਹਿਲਾ ਗਿਆਨ ਪੂਰਾ ਨਹੀਂ ਹੁੰਦਾ, ਅਧੂਰਾ ਹੁੰਦਾ ਹੈ। ਗੁਰ ਪੂਰਾ ਵੀ ਤਾਂ ਹੀ ਆਇਆ ਜਦੋਂ ਪੂਰਾ ਗਿਆਨ ਹੁੰਦਾ, ਉਹਨੂੰ ਗੁਰ ਪੂਰਾ ਕਿਹਾ ਗਿਆ। ਇਸ ਤਰ੍ਹਾਂ ਸਤਿਗੁਰ ਕਿਹਾ ਗਿਆ। ਜਿੰਨਾ ਚਿਰ ਗੁਪਤ ਹੈਗਾ, ਕਹਿੰਦੇ ਸਤਿਗੁਰ 'ਤੇ ਖਾਲੀ ਕੋ ਨਹੀਂ। ਹੁਣ ਹਰੇਕ ਦੇ ਵਿੱਚ ਸਤਿਗੁਰ ਹੈਗਾ, ਸੱਚ ਦਾ ਗਿਆਨ ਹੈਗਾ, ਨੌ ਨੇ ਦਬਰ ਪ੍ਰਭ ਕਾ ਨਾਮ ਹੈਗਾ। ਪਰ ਜਿੰਨਾ ਚਿਰ ਉਹਦੇ ਅੰਦਰ ਪ੍ਰਗਟ ਨਹੀਂ ਹੈਗਾ, ਜਿੰਨਾ ਚਿਰ ਉਹਨੂੰ ਉਹਦੀ ਲੋੜ ਹੀ ਨਹੀਂ ਮਹਿਸੂਸ ਹੋਈ, ਉਹਨਾਂ ਚਿਰ ਤੋਂ ਗੁਪਤ ਹੀ ਹੈਗਾ। ਜੇ ਆਪਾਂ ਨੂੰ ਲੋੜ ਮਹਿਸੂਸ ਹੋਏਗੀ ਕਿ ਆਪਾਂ ਨੂੰ ਸੱਚ ਦਾ ਗਿਆਨ ਚਾਹੀਦਾ ਹੈ, ਬਚਨ ਸਗਲ ਬਨਸਪਤ ਮੇਂ ਬਸੰਤਰ, ਸਗਲ ਦੂਧ ਮੇਂ ਘੀਆ। ਜਿਵੇਂ ਹਰੇਕ ਲੱਕੜੀ ਦੇ ਵਿੱਚ ਅੱਗ ਹੈਗੀ ਆ ਅਤੇ ਦੁੱਧ ਵਿੱਚ ਘਿਓ ਹੈਗਾ, ਇਸੇ ਤਰ੍ਹਾਂ ਹਰੇਕ ਦੇ ਅੰਦਰ ਸੱਚ ਹੈਗਾ। ਪਰ ਲੱਕੜ ਵਿੱਚੋਂ ਵੀ ਅੱਗ ਕੱਢਣ ਲਈ ਜੇ ਕੋਈ ਦਰਖਤ ਹੈ ਤਾਂ ਉਹਨੂੰ ਤਾਂ ਅੱਗ ਸਿੱਧੀ ਲੱਗ ਨਹੀਂ ਸਕਦੀ, ਪਰ ਉਹਨੂੰ ਕੱਟਾਂਗੇ, ਸੁਕਾਵਾਂਗੇ, ਫਿਰ ਜਾ ਕੇ ਅੱਗ ਲੱਗੂਗੀ। ਇਸੇ ਤਰ੍ਹਾਂ ਦੁੱਧ ਨੂੰ ਪਹਿਲਾਂ ਜਾਗ ਲਾਵਾਂਗੇ, ਗਰਮ ਕਰਕੇ ਪਿਆ ਰਹਿਣ ਦਿੱਤਾ ਜਾਊਗਾ, ਫਿਰ ਉਹਦੇ ਬਾਅਦ ਰਿੜਕਣ ਤੋਂ ਬਾਅਦ ਘਿਓ ਨਿਕਲੇਗਾ। ਇਸੇ ਤਰ੍ਹਾਂ ਜਿਹੜਾ ਸੱਚ ਹੈਗਾ
ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਕਿ ਤਤ ਨਾ ਜਾਏ। ਇਸੇ ਤਰ੍ਹਾਂ ਜਿਹੜਾ ਹਰ ਕਾ ਬਿਲੋਵਨਾ ਮਨ ਕਾ ਵਿਚਾਰ, ਮਨ ਦੀ ਜਿਹੜੀ ਵਿਚਾਰ ਕਰਨੀ ਹੈਗੀ ਆ, ਇਹਨੂੰ ਹਰ ਕਾ ਬਿਲੋਵਨਾ ਕਿਹਾ ਗਿਆ ਹੈ। ਇਸ ਤਰ੍ਹਾਂ ਜਿਹੜਾ ਵਿਲੋਊਗਾ, ਸ਼ਬਦ ਦੀ ਵਿਚਾਰ ਕਰੂਗਾ, ਉਹਦੇ ਨਾਲ ਜਿਹੜਾ ਹੈਗਾ ਇਹਦੇ ਅੰਦਰੋਂ ਜਿਹੜਾ ਸੱਚ ਪ੍ਰਗਟ ਹੋਊਗਾ। ਕਿਉਂਕਿ ਆਪ ਸਵਾਰੇ, ਹੁਣ ਜਿੰਨਾ ਚਿਰ ਇਹ ਆਪਣੇ ਆਪ ਨੂੰ ਜੇ ਆਪਾਂ ਖੋਜਾਂਗੇ, ਆਪਣੇ ਆਪ 'ਤੇ ਧਿਆਨ ਲਾਵਾਂਗੇ ਕਿ ਮੇਰੇ ਵਿੱਚ ਜਿਹੜੀਆਂ ਇਹ ਕਮੀਆਂ ਕਿਉਂ ਹਨ, ਇਹਨਾਂ ਦਾ ਕਾਰਨ ਕੀ ਹੈ। ਫਿਰ ਸਭ ਤੋਂ ਪਹਿਲਾਂ ਤਾਂ ਇਹੋ ਹੀ ਸਮਝ ਆਉਂਦੀ ਕਿ ਜੋ ਕੁਛ ਗਿਆਨ ਲਿਆ ਹੈਗਾ ਆਪਾਂ ਜਿਹੜਾ, ਕੀ ਉਹ ਸਹੀ ਹੈ। ਜੇ ਉਹ ਸਹੀ ਨਹੀਂ ਹੈ, ਕਿਉਂਕਿ ਗੁਰਬਾਣੀ ਤਾਂ ਕਹਿੰਦੀ ਹੈ ਕਿ ਗੁਣ ਗਾਵੋ ਤੇਰੇ ਉਤਰ ਸਮੈਲ, ਅਤੇ ਗੁਣ ਗਾਉਣ ਦੇ ਨਾਲ ਮੈਲ ਉਤਰ ਜਾਣੀ ਚਾਹੀਦੀ ਹੈਗੀ ਹੈ। ਮਨ ਧੋਵੋ ਸ਼ਬਦ ਲਾਗੂ, ਹਾਸੇ ਉਰੋ ਚਿੱਤ ਲਾਏ। ਜੇ ਮਨ ਨੂੰ ਧੋਣਾ, ਸ਼ਬਦ ਵਿੱਚ ਲੱਗਣਾ ਪੈਣਾ ਹੈਗਾ, ਅਤੇ ਆਪਣਾ ਜਿਹੜਾ ਮੂਲ ਆ ਉਹਦੇ ਵਿੱਚ ਧਿਆਨ ਰੱਖਣਾ ਪੈਣਾ, ਤਾਂ ਜਾ ਕੇ ਮਨ ਧੋਤਾ ਜਾਣਾ ਹੈਗਾ। ਪਰ ਜੇ ਆਪਾਂ ਗੁਰਬਾਣੀ ਪੜ੍ਹ ਵੀ, ਪਾਠ ਵੀ ਕਰਦੇ ਆ, ਸਾਰਾ ਕੁਛ ਕਰਦੇ ਹਾਂ, ਮੈਲ ਉਤਰਨ ਦੀ ਜਗ੍ਹਾ ਵੱਧ ਰਹੀ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਆਪਾਂ ਨੂੰ ਗੁਰ ਕਹਿਆ ਸੋ ਕਾਰ ਕਵਾਵੇ, ਗੁਰ ਕੀ ਕਰਨੀ ਕਾਹੇ ਧਾਵੇ। ਕਿਉਂਕਿ ਗੁਰੂ ਨੇ ਜੋ ਕਿਹਾ ਸੀ, ਜੋ ਆਪਾਂ ਨੂੰ ਗੁਰਬਾਣੀ ਨੇ ਉਪਦੇਸ਼ ਦਿੱਤਾ ਹੈ, ਉਹ ਆਪਾਂ ਨੂੰ ਕਰਨ ਲਈ ਕਿਹਾ ਸੀ, ਤਾਂ ਆਪਾਂ ਉਹ ਤਾਂ ਕਰਦੇ ਨਹੀਂ ਹੈਗੇ। ਆਪਾਂ ਨੇ ਜੋ ਸੁਣੀਆਂ ਸੁਣੀਆਂ ਗੱਲਾਂ ਹਨ, ਜੋ ਸੱਚ ਨਹੀਂ ਹੈਗਾ, ਜੋ ਭਰਮ ਦਾ ਪ੍ਰਚਾਰ ਹੋਇਆ ਹੈਗਾ ਅਤੇ ਹੁਣ ਵੀ ਹੋ ਰਿਹਾ ਹੈਗਾ, ਉਹਨੂੰ ਵੀ ਮੰਨ ਰਿਹਾ ਸਹੀ, ਅਤੇ ਉਹਦੇ ਨਾਲ ਜਿਹੜਾ ਆਪਾਂ ਸਤਿਪੁਰਖ ਜਿਹੜਾ ਹੈ ਉਹਨੂੰ ਜਾਣ ਨਹੀਂ ਸਕਦੇ, ਆਪਣੇ ਮੂਲ ਨੂੰ ਜਾਣ ਨਹੀਂ ਸਕਦੇ, ਆਪਾਂ ਨੂੰ ਆਤਮ ਗਿਆਨ ਨਹੀਂ ਹੋ ਸਕਦਾ। ਇਸ ਕਰਕੇ ਹੁਣ ਵੀ ਦੇਖਿਆ ਹੋਊਗਾ ਕਿ ਨਾਨਕਸਰ ਵਾਲੇ ਹੋਏ, ਕੂਕੇ ਹੋਏ, ਉਹਨਾਂ ਦਾ ਵੀ ਸਤਿਗੁਰ ਦੇਹਧਾਰੀ ਨੂੰ ਸਤਿਗੁਰ ਮੰਨੀ ਜਾਂਦੇ ਹੈਗੇ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਸੰਤ ਡੇਰਿਆਂ ਦੇ ਵਿੱਚ ਜਿਹੜੇ ਹੈਗੇ ਆ, ਆਪਣੇ ਆਪ ਨੂੰ ਸਤਿਗੁਰ ਹੀ ਸਮਝਦੇ ਹੈਗੇ ਆ, ਜਦ ਕਿ ਉਹ ਭਰਮ ਗਿਆਨੀ ਹੈਗੇ ਆ, ਜੰਮ ਕੇ ਦੂਤ ਹੈਗੇ ਆ, ਦੂਸਰਿਆਂ ਨੂੰ ਫਸਾਉਣ ਵਾਲੇ ਹੈਗੇ, ਜੀਆਂ ਕੁੱਟ ਮਾਰਨ ਵਾਲੇ ਹੈਗੇ ਦੂਸਰਿਆਂ ਦੇ ਗਿਆਨ ਨੂੰ। ਕਿਉਂਕਿ ਜਿਹੜਾ ਬੰਦਾ ਤੁਹਾਨੂੰ ਮਾਇਆ ਦੀਆਂ ਇਛਾਵਾਂ ਵਿੱਚ ਫਸਾ ਰਿਹਾ ਹੈਗਾ, ਉਹ ਜੰਮ ਕਾ ਦੂਤ ਹੈਗਾ, ਉਹ ਆਪ ਤਾਂ ਫਸਿਆ ਹੋਇਆ ਹੀ ਹੈਗਾ। ਕਿਉਂਕਿ ਉਹਨੂੰ ਵੱਡਾ ਗੁਰਦੁਆਰਾ ਬਣਾਉਣਾ ਹੈ, ਵੱਡੀਆਂ ਗੱਡੀਆਂ 'ਚ ਘੁੰਮਣਾ ਹੈਗਾ, ਇਸ ਕਰਕੇ ਉਹ ਤੁਹਾਨੂੰ ਵੀ ਇਹਦੇ ਵਿੱਚ ਹੀ ਫਸਾ ਰਿਹਾ ਹੈਗਾ। ਜੇ ਸੱਚ ਨੂੰ ਸਮਝਣਾ ਹੈ, ਗੁਰਬਾਣੀ ਤੋਂ ਗੁਰਬਾਣੀ ਦਾ ਉਪਦੇਸ਼ ਸਮਝਣਾ ਪਵੇਗਾ, ਉਹਦੇ ਨਾਲ ਅੱਗੇ ਤੋਂ ਅੱਗੇ ਸਮਝ ਆ ਸਕਦੀ ਹੈ। ਇਹੋ ਹੀ ਸਾਰੀ ਸਾਧ ਸੰਗਤ ਦੀ ਬੇਨਤੀ ਹੈ। ਜੇ ਕੋਈ ਮੰਨ ਲਊਗਾ ਤਾਂ ਉਹਦਾ ਭਲਾ ਹੋ ਸਕਦਾ ਹੈ। ਬਾਕੀ ਕਿਉਂਕਿ ਹਰੇਕ ਦੇ ਮਨ ਕੋਲ ਸਵੈ ਭੰਗ ਦੀ ਸ਼ਕਤੀ ਹੈ, ਉਹਦੀ ਮਰਜ਼ੀ ਹੈ ਕਿ ਉਹ ਦੁੱਖਾਂ ਤਕਲੀਫਾਂ ਵਿੱਚ ਫਸਿਆ ਰਹਿਣਾ ਚਾਹੁੰਦਾ ਹੈ ਜਾਂ ਸ਼ਾਂਤੀ ਲੈਣਾ ਚਾਹੁੰਦਾ ਹੈ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਹੁਣ ਜਿਹੜਾ ਸਤਿਗੁਰ ਹੁੰਦਾ ਹੈਗਾ, ਜਿਹਨੂੰ ਸੱਚ ਦਾ ਗਿਆਨ ਹੈਗਾ, ਉਹ ਸਿੱਖ ਦੀ ਪ੍ਰਤਪਾਲ ਕਰਦਾ ਹੈਗਾ, ਅਤੇ ਉਹ ਜਿਹੜਾ ਸੇਵਕ ਹੁੰਦਾ ਹੈ, ਸੇਵਕ 'ਤੇ ਉਹ ਸਦਾ ਦਿਆਲ ਰਹਿੰਦਾ ਹੈ। ਕਿਉਂਕਿ ਜੇ ਕੋਈ ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈ, ਉਹ ਚਾਹੁੰਦਾ ਕਿ ਹੋਰ ਵੀ ਇਹ ਗਿਆਨ ਨੂੰ ਅੱਗੇ ਤੋਂ ਅੱਗੇ ਲੈ ਲੈਣ। ਇਸੇ ਕਰਕੇ ਬ੍ਰਹਮ ਗਿਆਨੀ ਪਰਉਪਕਾਰ ਅਮਾਹਾ। ਹੁਣ ਜਿਹੜਾ ਬ੍ਰਹਮ ਗਿਆਨ ਹੈਗਾ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ, ਇਹ ਸਿੱਖਾਂ ਦੀ ਪ੍ਰਤਪਾਲ ਕਰਨ ਕਰਕੇ ਇਹ ਸਾਰਾ ਲਿਖਿਆ ਗਿਆ ਹੈਗਾ। ਪਰ ਸਿੱਖ ਗੁਰਦੁਆਰਿਆਂ ਦੇ ਵਿੱਚ ਗੁਰਬਾਣੀ ਦੀ ਸਮਝ ਲੈਣ ਦੀ ਬਜਾਏ ਹੋਰੇ ਗ੍ਰੰਥਾਂ ਨੂੰ ਪੜ੍ਹਨ ਵਿੱਚ ਲੱਗੇ ਹੁੰਦੇ ਹਨ। ਜਿਵੇਂ ਭਗਤ ਕਬੀਰ ਜੀ ਦਾ ਵਚਨ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨ ਲਾਗੇ, ਜਿਉਂ ਬਾਂਸ ਵਜਾਈਏ ਫੂਕ। ਭਗਤ ਕਬੀਰ ਜੀ ਦਾ ਵਚਨ ਹੈ ਕਿ ਸਤਿਗੁਰ ਹੁਣ ਸੱਚ ਦਾ ਗਿਆਨ ਕੀ ਕਰੇ, ਸਿੱਖਾਂ ਵਿੱਚ ਚੂਕ ਹੈ। ਜੇ ਸਿੱਖ ਹੀ ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਹੋਰ ਇਹ ਕੁਛ ਪੜ੍ਹੀ ਜਾ ਰਹੇ ਹੈ। ਕਹਿੰਦੇ ਅੰਧੇ ਏਕ ਨਾ ਲਾਗੇ, ਅੱਖਾਂ ਤੋਂ ਅੰਨੇ ਦੀ ਗੱਲ ਇਹ ਹੈਗੀ ਹੈ। ਅੰਧੇ ਇਹ ਨਾ ਆਖੇ ਜਿਨ ਮੁਖ ਲੋਏ ਨਾਹੀ, ਜਿਹਨਾਂ ਦੇ ਅੰਦਰ ਦਾ ਜਿਹੜਾ ਚਕਸ਼ੂ ਹੈਗਾ, ਅੰਦਰ ਦੀ ਜਿਹੜੀ ਅਕਲ ਹੈਗੀ ਨਹੀਂ ਹੈਗੀ ਆ, ਇਹ ਅੰਦਰੋਂ ਅੰਨੇ ਹੈਗੇ ਆ। ਇਹਨਾਂ ਨੂੰ ਇਸ ਕਰਕੇ ਜਿਹੜਾ ਸੱਚ ਦੀ ਇੱਕ ਵੀ ਸਮਝ ਨਹੀਂ ਲੱਗਦੀ। ਜਿਸ ਤਰ੍ਹਾਂ ਆਪਾਂ ਬਾਂਸ ਦੀ ਵਿੱਚ ਫੂਕ ਮਾਰਦੇ ਤਾਂ ਉਹ ਤੋਂ ਆਵਾਜ਼ ਨਿਕਲਦੀ ਹੈ, ਅਤੇ ਬਾਅਦ 'ਚ ਫਿਰ ਬਾਂਸ ਖਾਲੀ ਦਾ ਖਾਲੀ ਰਹਿ ਜਾਂਦਾ ਹੈ। ਇਸੇ ਤਰ੍ਹਾਂ ਇਹ ਅੰਧੇ ਹੈ, ਇਹਨਾਂ ਨੂੰ ਇੱਕ ਵੀ ਨਹੀਂ ਲੱਗਦੀ ਹੈਗੀ ਆ, ਅਤੇ ਹਵਾ ਇੱਧਰ ਦੀ ਇੱਕ ਕੰਨ 'ਚ ਹੀ ਪਾਉਂਦੇ ਆ, ਦੂਜੇ ਕੰਨ 'ਚ ਹੀ ਕੱਢ ਦਿੰਦੇ ਹਨ। ਇਸ ਤਰ੍ਹਾਂ ਸਤਿਗੁਰ ਸਿੱਖ ਦੀ ਪ੍ਰਤਪਾਲ ਕਿਵੇਂ ਕਰ ਸਕਦਾ ਹੈ? ਜੇ ਸਿੱਖ ਗੁਰਬਾਣੀ ਨੂੰ ਸੁਣਦਾ ਰਹੇ ਹੈਗੇ ਆ, ਸੁਣਦੇ ਵੀ ਨਹੀਂ, ਪੜ੍ਹ ਰਹੇ ਹੈਗੇ ਆ, ਪਰ ਉਹਦੇ ਵਿੱਚੋਂ ਸਮਝ ਤਾਂ ਲੈਂਦੇ ਨਹੀਂ ਆ। ਜਿਹੜੀ ਸਮਝ ਹੈਗੀ ਆ, ਉਹਨੇ ਤਾਂ ਕੰਮ ਕਰਨਾ ਹੈਗਾ, ਉਹਨੇ ਤਾਂ ਜਿਹੜਾ ਹੈਗਾ ਅਕਲ ਨੂੰ ਚੇਂਜ ਕਰਨਾ ਹੈਗਾ। ਸਤਿਗੁਰ ਤਾਂ ਦਿਆਲ ਹੈਗਾ ਸੇਵਕ 'ਤੇ,
ਪਰ ਸੇਵਕ ਹੀ ਨਾ ਹੈਗਾ, ਸੇਵਕ ਕੋਲ ਬੁੱਧੀ ਨਹੀਂ ਹੈਗੀ। ਸਿੱਖ ਕੀ ਗੁਰ ਦੁਰਮਤ ਮਲ ਹਿਰੇ, ਗੁਰ ਬਚਨੀ ਹਰ ਨਾਮ ਉਚਾਰੈ। ਸਿੱਖ ਕੀ ਗੁਰ ਦੁਰਮਤ ਮਲ ਹਿਰੇ, ਗੁਰ ਬਚਨੀ ਹਰ ਨਾਮ ਉਚਾਰੈ। ਹੁਣ ਸਿੱਖ ਦੀ ਜਿਹੜੀ ਦੁਰਮਤ ਦੀ ਮੈਲ ਹੈਗੀ ਆ, ਜਿਹੜਾ ਸਤਿਗੁਰ ਹੁੰਦਾ ਹੈ, ਗੁਰਬਾਣੀ ਦੇ ਉਪਦੇਸ਼ ਦੁਆਰਾ, ਗੁਰਬਾਣੀ ਦੇ ਗਿਆਨ ਦੁਆਰਾ ਉਹਦਾ ਵਿਖਿਆਨ ਕਰਕੇ ਜਿਹੜਾ ਸਿੱਖ ਹੁੰਦਾ ਉਹਨੂੰ ਸਮਝਾ ਦਿੰਦਾ ਹੈ ਕਿ ਜਿਹੜੀ ਦੁਰਮਤ ਦੀ ਮੈਲ ਹੈ, ਇਹਦੇ ਕਰਕੇ ਤੂੰ ਇੱਥੇ ਤੈਨੂੰ ਅਸ਼ਾਂਤੀ ਹੈ, ਦੁੱਖ ਹੈ, ਤਕਲੀਫ ਹੈ, ਅਤੇ ਉਹ ਤੋਂ ਉਹਦਾ ਛੁਟਕਾਰਾ ਕਰਵਾ ਦਿੰਦਾ ਹੈਗਾ। ਦੁਰਮਤ ਮਦ ਜੋ ਪੀਵਤੇ ਬਿਕਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਕਿ ਜਿਹੜਾ ਦੁਰਮਤ ਹੈਗਾ, ਦੁਰਮਤ ਕੀ ਹੈਗਾ? ਗੁਰਬਾਣੀ ਦੇ ਉਪਦੇਸ਼ ਨੂੰ ਛੱਡ ਕੇ ਜਾਂ ਸੱਚ ਦੇ ਉਪਦੇਸ਼ ਨੂੰ ਛੱਡ ਕੇ ਜਿਹੜਾ ਆਪਾਂ ਹੋਰ ਝੂਠੀਆਂ ਸੂਰਜ ਗ੍ਰੰਥ, ਪੰਥ ਪ੍ਰਕਾਸ਼, ਮਹਿਮਾ ਪ੍ਰਕਾਸ਼, ਜਿੰਨੇ ਵੀ ਵਿਦਵਾਨਾਂ ਦੇ ਲਿਖੇ ਹੋਏ ਗ੍ਰੰਥ ਹੈਗੇ ਆ, ਉਹਦੇ ਨਾਲ ਜਿਹੜੀ ਆਪਾਂ ਨੂੰ ਗਿਆਨ ਮਿਲਿਆ ਉਹ ਦੁਰਮਤ ਗੁਰੂ ਤੋਂ ਦੂਰ ਕਰਨ ਵਾਲੀ ਮੱਤ ਮਿਲੀ ਹੈਗੀ ਆ। ਉਹਦੇ ਨਾਲ ਜਿਹੜੀ ਆਪਣੀ ਅਕਲ ਉਹ ਕਮਲੀ ਹੋ ਗਈ ਹੈਗੀ ਆ। ਆਪਾਂ ਉਹਨੂੰ ਵੀ ਸੱਚ ਮੰਨਿਆ ਹੋਇਆ ਹੈਗਾ, ਅਤੇ ਉਹਦੇ ਕਰਕੇ ਆਪਾਂ ਅੱਜ ਜਿਹੜੇ ਸਿੱਖ ਹੈਗੇ ਆ, ਉਹ ਭਰਮ ਦੇ ਪ੍ਰਚਾਰ ਹੋਣ ਕਰਕੇ ਸਿੱਖ ਜਿਹੜਾ ਹੈਗਾ ਸੱਚ ਦਾ ਵਿਰੋਧੀ ਹੈਗਾ। ਇਸੇ ਕਰਕੇ ਸਿੱਖ ਜਿਹੜੇ ਗੁਰਦੁਆਰਿਆਂ ਦੇ ਵਿੱਚ, ਧਾਰਮਿਕ ਸਥਾਨਾਂ ਵਿੱਚ ਗੁਰਬਾਣੀ ਦੀ ਬਜਾਏ ਦੂਸਰੀਆਂ ਹੀ ਚੀਜ਼ਾਂ ਦੇ ਬਾਰੇ ਗਿਆਨ ਦਿੱਤਾ ਜਾਂਦਾ ਹੈਗਾ। ਗੁਰਦੁਆਰਿਆਂ ਦੇ ਵਿੱਚ ਗੁਰਬਾਣੀ ਦੇ ਉਪਦੇਸ਼ ਦੀ ਵਿਆਖਿਆ ਨਹੀਂ ਹੁੰਦੀ, ਅਤੇ ਜੇ ਹੁੰਦੀ ਵੀ ਹੈ ਤਾਂ ਉਹ ਵੀ ਜਿਹੜੀ ਦੁਰਮਤ ਵਾਲੇ ਗ੍ਰੰਥ ਹੈਗੇ ਉਹਨਾਂ ਦੀ ਰੌਸ਼ਨੀ ਵਿੱਚ ਭਾਈ ਗੁਰਦਾਸ ਦੀਆਂ ਵਾਰਾਂ ਹੋਈਆਂ, ਅਤੇ ਉਹਦੇ ਵਿੱਚ ਵੀ ਉਹ ਠਾਕਰ ਦੀ ਗੱਲ ਆ ਜਾਂਦੀ ਹੈ ਕਿ ਧੰਨੇ ਭਗਤ ਨੇ ਠਾਕਰ ਤੋਂ ਪਾਇਆ ਪੱਥਰ ਤੋਂ ਪਾਇਆ, ਜਦ ਕਿ ਗੁਰਬਾਣੀ ਕਹਿੰਦੀ ਹੈ ਧੰਨੇ ਪਾਇਆ ਬਾਲ ਬੁੱਧ। ਧੰਨੇ ਨੇ ਆਪਣੀ ਬੁੱਧ ਨੂੰ ਸ਼ੁੱਧ ਕਰਕੇ ਪਾਇਆ ਹੈਗਾ, ਪੱਥਰ ਤੋਂ ਨਹੀਂ ਪਾਇਆ ਹੈਗਾ। ਗੁਰਬਾਣੀ ਮੂਰਤੀ ਪੂਜਾ ਦਾ ਖੰਡਨ ਕਰਦੀ ਹੈ, ਫੋਟੋਆਂ ਦਾ ਖੰਡਨ ਕਰਦੀ ਹੈ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਜੇ ਤੁਸੀਂ ਉਹਨਾਂ ਨੂੰ ਮੰਨ ਰਹੇ ਹੈਗੇ, ਤੁਸੀਂ ਸਿੱਖ ਨਹੀਂ ਹੈਗੇ, ਗੁਰਬਾਣੀ ਦੀ ਸਿੱਖਿਆ ਨਹੀਂ ਲਈ ਹੈਗੀ ਹੈ। ਇਸ ਕਰਕੇ ਦੁਰਮਤ ਜਿਹੜਾ ਦੁਰਮਤ ਦਾ ਨਸ਼ਾ ਹੈਗਾ, ਇੱਕ ਗੁਰਮਤ ਹੈ, ਇੱਕ ਦੁਰਮਤ ਹੈ। ਗੁਰਮਤ ਹੈਗੀ ਗਿਆਨ ਵਾਲੀ ਮੱਤ, ਗੁਰਬਾਣੀ ਦਾ ਉਪਦੇਸ਼, ਸੱਚ ਦੀ ਮੱਤ, ਵਿਵੇਕ ਬੁੱਧ, ਉਹ ਗੁਰਮਤ ਹੈ। ਪਰ ਉਸ ਦਾ ਜਿਹੜਾ ਵਿਰੋਧ ਕਰਨ ਵਾਲੀਆਂ ਜਿੰਨੀਆਂ ਵੀ ਮੱਤਾਂ ਹਨ ਦੂਸਰੀਆਂ, ਜਿਹੜਾ ਗੁਰਬਾਣੀ ਦਾ ਵਿਰੋਧ ਕਰਦੀਆਂ ਹੈਗੀਆਂ, ਉਹ ਦੁਰਮਤ ਹੈਗੀ ਆ। ਜਿਵੇਂ ਇਹ ਕਰਨ ਨਾਲ ਜੀ ਤੁਹਾਡਾ ਆਹ ਹੋ ਜਾਣਾ, ਇਹਦਾ ਆਹ ਫਲ ਮਿਲਦਾ, ਆਹ ਗੁਪਤ ਵਿਧੀ ਹੈਗੀ ਆ, ਇਹ ਸਭ ਜਿਹੜੇ ਹੈਗੇ ਆ ਜੰਮ ਕੇ ਦੂਤ ਹੈਗੇ ਆ। ਸਤਿਗੁਰ ਹੈਗਾ ਕੋਲ ਸਮਝਣ ਲਈ ਜਿਗਿਆਸੂ ਆਉਂਦਾ ਹੈ, ਉਹਦੀ ਪਹਿਲਾਂ ਤਾਂ ਉਹਨੂੰ ਇਹ ਜਿਹੜੀ ਇਹ ਦੁਰਮਤ ਵਾਲੀ ਟੂਟੀ ਉਹ ਬੰਦ ਕਰਦਾ ਹੈਗਾ। ਉਹ ਕਹਿੰਦਾ ਕਿ ਜੇ ਤੂੰ ਸੱਚ ਨੂੰ ਸਮਝਣਾ ਹੈਗਾ ਅਤੇ ਇਹ ਜਿਹੜਾ ਪੜ੍ਹਿਆ ਅਨਪੜ੍ਹਿਆ ਕਰਨਾ ਪੈਣਾ ਹੈਗਾ, ਤਾਂ ਜਾ ਕੇ ਤੈਨੂੰ ਸੱਚ ਦੀ ਸਮਝ ਆ ਸਕਦੀ ਹੈਗੀ ਆ। ਪਰ ਜੇ ਤੁਸੀਂ ਅਨਪੜ੍ਹਿਆ ਨਹੀਂ ਕਰੋਗੇ ਅਤੇ ਤਾਂ ਇਹ ਸੱਚ ਦੀ ਸਮਝ ਨਹੀਂ ਆਉਣੀ ਹੈਗੀ। ਅਤੇ ਰਾਮ ਰਸਾਇਣ ਜੋ ਰਤੇ, ਜਿਹੜੇ ਰਾਮ ਦੇ ਗਿਆਨ ਨਾਲ ਰੱਤੇ ਹੁੰਦੇ ਹਨ, ਰੱਤੇ ਇਸ਼ਕ ਖੁਦਾਏ ਰੰਗ ਦੀਦਾਰ, ਕਿ ਜਿਹਨਾਂ ਨੂੰ ਸੱਚ ਨੂੰ ਸਮਝਣ ਦਾ, ਸੱਚ ਨੂੰ ਦੇ ਦਰਸ਼ਨ ਕਰਨ ਦੀ ਇੱਛਾ ਹੁੰਦੀ ਹੈ, ਅਤੇ ਉਹ ਰਾਮ ਦੇ ਗਿਆਨ ਲੈਣਗੇ। ਕਿਉਂਕਿ ਜਿਹਨੇ ਜਿਹੜੀ ਚੀਜ਼ ਨੂੰ ਲੈਣਾ ਹੈਗਾ ਅਤੇ ਜਿਹੜੀ ਚੀਜ਼ ਨੂੰ ਸਮਝਣਾ ਹੈਗਾ, ਉਹਦੇ ਵਿੱਚ ਹੀ ਧਿਆਨ ਲਾਊਗਾ। ਇਸ ਕਰਕੇ ਜਿਹੜਾ ਸੱਚ ਦੇ ਗਿਆਨ ਵਿੱਚ ਜਾਂ ਨਾਮ ਵਿੱਚ ਰੱਤੇ ਹੁੰਦੇ ਹੈ, ਅਸਲ ਵਿੱਚ ਨਾਨਕ ਜੀ ਕਹਿੰਦੇ ਉਹ ਸੱਚੇ ਅਮਲੀ ਹੈਗੇ। ਅਮਰ ਜੋ ਕੀਤੇ ਦੁਨੀ ਵਿੱਚ ਤੇ ਦਰਗੇ ਉਗਾਹ। ਜਿਹੜੇ ਆਪਾਂ ਸੱਚ ਨੂੰ ਲੈਣ, ਜਿੰਨਾ ਵੀ ਆਪਾਂ ਸੱਚ ਨੂੰ ਗਿਆਨ, ਸੱਚ ਦਾ ਗਿਆਨ ਲਵਾਂਗੇ, ਨਾਮ ਦਾ ਗਿਆਨ ਲਵਾਂਗੇ, ਉਹ ਜਦੋਂ ਵੀ ਕਿਤੇ ਆਪਾਂ ਨੂੰ ਲੋੜ ਪਊਗੀ ਹੈ ਕਿ ਆਹ ਸੱਚ ਹੈ ਕਿ ਝੂਠ ਹੈਗਾ, ਉਹ ਆਪਣਾ ਹੈਲਪ ਕਰੂਗਾ, ਉਹ ਗਿਆਨ ਆਪਣਾ ਹੈਲਪ ਕਰੇਗਾ। ਇਸ ਤਰ੍ਹਾਂ ਉਹ ਦਰਗੇ ਉਗਾਹ ਦਾ ਮਤਲਬ ਹੈਗਾ ਕਿ ਨਿੱਜ ਘਰ ਵਿੱਚ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਾਂਗੇ, ਅਤੇ ਜੇ ਆਪਣੇ ਕੋਲ ਗੁਰਬਾਣੀ ਦਾ ਉਪਦੇਸ਼ ਹੋਊਗਾ ਤਾਂ ਗੁਰਬਾਣੀ ਦੀ ਇੱਕ ਸਪੱਟੀ ਲਾ ਕੇ ਆਪਾਂ ਉਹਨੂੰ ਦੇਖਾਂਗੇ ਕਿ ਇਹ ਜਿਹੜੇ ਗ੍ਰੰਥ ਜਿੰਨੇ ਵੀ ਆ ਦੁਰਮਤ ਵਾਲੇ ਹੈਗੇ ਆ, ਇਹ ਸੱਚ ਦੀ ਕਸਵੱਟੀ 'ਤੇ ਪੂਰੇ ਉਤਰਦੇ ਜਾਂ ਨਹੀਂ ਉਤਰਦੇ। ਕਿਉਂਕਿ ਜਿਹੜਾ ਆਖਰੀ ਫੈਸਲਾ ਹੈਗਾ, ਜੇ ਆਪਾਂ ਗੁਰੂ ਗ੍ਰੰਥ ਮੰਨਦੇ ਹਾਂ, ਅਤੇ ਸਾਰੇ ਕਹੀ ਜਾਂਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਕਦੀ ਕਿਸੇ ਨੂੰ ਕੋਈ ਕੁਐਸਚਨ ਪੁੱਛ ਲਓ, ਗੁਰਬਾਣੀ ਦੀ ਵਿਚਾਰਧਾਰਾ ਪੁੱਛ ਲਓ, ਉਹਦੇ ਬਾਰੇ ਜਾਣਕਾਰੀ ਨਹੀਂ। ਜੇ ਜਾਣਕਾਰੀ ਨਹੀਂ ਤਾਂ ਕਾਹਦਾ ਮੰਨਦੇ ਹੈਗੇ ਤੁਸੀਂ? ਮੰਨਦੇ ਤੁਸੀਂ ਆ ਕੋਈ ਸੰਤਾਂ ਨੂੰ ਮੰਨਦਾ, ਕੋਈ ਕਿਸੇ ਸੰਪਰਦਾ ਨੂੰ ਕੋਈ ਮੰਨਦਾ, ਕੋਈ ਕਿਸੇ ਸੰਪਰਦਾ ਨੂੰ ਮੰਨਦਾ ਹੈਗਾ, ਨਾ ਦੇ ਨਾਲ ਖਾਲਸੇ ਲਾਈ ਫਿਰਦੇ ਹੈਗੇ ਆ। ਪਰ ਸੱਚ ਦੀ ਸਮਝ ਤਾਂ ਬਿਲਕੁਲ ਹੀ ਨਹੀਂ ਹੈਗੀ। ਜੇ ਸੱਚ ਦੀ ਸਮਝ ਨਹੀਂ ਹੈਗੀ ਤਾਂ ਤੁਸੀਂ ਗੁਰਬਾਣੀ ਨੂੰ ਨਹੀਂ ਮੰਨ ਰਹੇ ਹੋ। ਜੇ ਮੰਨਣ ਦਾ ਨਾਟਕ ਕਰਦੇ ਹੋ ਤਾਂ ਤੁਸੀਂ ਸਭ ਤੋਂ ਵੱਡੇ ਅਗਿਆਨੀ ਹੋ।
ਗੁਰਬਾਣੀ ਅੰਧੇ ਆਖਦੀ ਹੈ, ਇਹਨਾਂ ਨੂੰ ਅੰਧੇ ਕਿਹਾ ਹੈਗਾ। ਪਰ ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈ, ਉਹ ਜਿੰਨੇ ਵੀ ਉਹਨਾਂ ਦੇ ਸੰਪਰਕ ਵਿੱਚ ਆਉਂਦੇ ਹੈਗੇ ਆ, ਉਹਨਾਂ ਨੂੰ ਗੁਰਬਾਣੀ ਦੇ ਉਪਦੇਸ਼ ਦੁਆਰਾ ਨਾਮ ਦੀ ਵਿਖਿਆਨ ਕਰਕੇ ਦੱਸਦੇ ਕਿ ਗੁਰਬਾਣੀ ਇਹ ਕਹਿ ਰਹੀ ਹੈ ਅਤੇ ਤੁਸੀਂ ਇਹ ਕਰਦੇ ਹੋ। ਇਸ ਤਰ੍ਹਾਂ ਉਹ ਸਿੱਖ ਦੀ ਜਿਹੜੀ ਦੁਰਮਤ ਦੀ ਮੈਲ ਉਹਨੂੰ ਹਰਦੇ ਹੈਗੇ ਆ। ਜਿਹਨੂੰ ਸੱਚ ਦਾ ਗਿਆਨ ਹੁੰਦਾ ਉਹਨੂੰ ਹਾਰਨ ਬਾਰੇ ਉਪਦੇਸ਼ ਦੇ ਸਕਦਾ ਹੈ, ਬਾਕੀ ਮੰਨਣਾ ਨਾ ਮੰਨਣਾ ਹਰੇਕ ਤੇ ਉਹਦੇ ਆਪਣੇ ਮਨ 'ਤੇ ਖੜਾ ਹੈਗਾ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ 'ਤੇ ਹਟੇ। ਜਿਹੜਾ ਸਤਿਗੁਰ ਹੈਗਾ ਸਿੱਖ ਦੇ ਜਿਹੜੇ ਬੰਧਨ ਕੱਟ ਦਿੰਦਾ ਹੈਗਾ, ਅਤੇ ਗੁਰ ਕਾ ਸਿੱਖ ਜਿਹੜਾ ਵਿਕਾਰ ਤੋਂ ਹੁੰਦਾ ਹੈ। ਜਦੋਂ ਸਤਿਗੁਰ ਸਿੱਖ ਨੂੰ ਸੱਚ ਬਾਰੇ ਗਿਆਨ ਦਿੰਦਾ ਹੈਗਾ ਕਿ ਇਹਨਾਂ ਦੇ ਚੱਕਰਾਂ ਕਰਕੇ ਤੇਰੇ 'ਚ ਬੰਧਨ ਪਿਆ, ਕਿਉਂਕਿ ਜੇ ਹੁਣ ਕਿਸੇ ਨੇ ਮੂਰਤੀ ਪੂਜਾ ਦਾ ਗਿਆਨ ਲੈ ਲਿਆ ਹੈਗਾ ਅਤੇ ਉਹ ਮੂਰਤੀ ਪੂਜਾ ਵਿੱਚ ਲੱਗਿਆ ਹੋਇਆ, ਜਾਂ ਕੋਈ ਕਈਆਂ ਨੇ ਘਰਾਂ ਦੇ ਵਿੱਚ ਹੀ ਜਗ੍ਹਾ ਬਣਾਈਆਂ ਹੋਈਆਂ। ਇੰਡੀਆ ਵਿੱਚ ਤੁਸੀਂ ਦੇਖਿਆ ਹੋਊਗਾ, ਘਰਾਂ ਦੇ ਵਿੱਚ ਹੀ ਕਿਸੇ ਬਾਬੇ ਨੂੰ ਪੂਜਦਾ ਹੈ। ਹਰੇਕ ਪਿੰਡ ਵਿੱਚ ਇੱਕ ਮੁਸਲਮਾਨ ਦੀ ਜਗ੍ਹਾ ਹੈਗੀ ਆ ਅਤੇ ਮੰਦਰ ਵੀ ਹੈਗੇ ਆ, ਅਤੇ ਜਿੱਥੇ ਵੀ ਚੰਗਾ ਲੱਗਦਾ ਸਿੱਖ ਉਹਨਾਂ ਜਗ੍ਹਾ 'ਤੇ ਤੁਰੇ ਫਿਰਦੇ ਹੈਗੇ। ਪਰ ਜਿਹੜਾ ਸਤਿਗੁਰ ਹੁੰਦਾ, ਜਿਹਨੂੰ ਸੱਚ ਦਾ ਗਿਆਨ ਹੁੰਦਾ, ਉਹ ਸਿੱਖ ਨੂੰ ਸਮਝਾਉਂਦਾ ਹੈ ਕਿ ਜਿਹੜਾ ਸੱਚ ਦਾ ਗਿਆਨ ਹੈ ਤੇਰਾ ਆਪੇ ਦਾ ਗਿਆਨ ਹੈ, ਤੇਰਾ ਮੂਲ ਦਾ ਗਿਆਨ ਹੈ, ਜਿਹੜਾ ਆਤਮ ਗਿਆਨ ਹੈਗਾ ਉਹਦੇ ਨਾਲ ਤੇਰਾ ਭਲਾ ਹੋਣਾ ਹੈ। ਬਾਕੀ ਜਿਹੜਾ ਸਾਰਾ ਕੁਛ ਤੂੰ ਬਾਹਰਮੁਖੀ ਕਰਦਾ ਉਹਦੇ ਨਾਲ ਤੇਰਾ ਕੁਛ ਵੀ ਹੋਣ ਵਾਲਾ ਨਹੀਂ ਹੈਗਾ। ਇਸ ਤਰ੍ਹਾਂ ਉਹ ਸਿੱਖ ਨੂੰ ਗਿਆਨ ਦੇ ਕੇ ਉਹਨੂੰ ਵਿਕਾਰਾਂ ਤੋਂ ਹਟਾਉਂਦਾ ਹੈਗਾ ਸਤਿਗੁਰ। ਸਤਿਗੁਰ ਸਿੱਖੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ। ਇਸ ਤਰ੍ਹਾਂ ਜਿਹੜਾ ਸਤਿਗੁਰ ਹੈਗਾ ਸਿੱਖ ਨੂੰ ਨਾਮ ਧਨ ਦੇ, ਨਾਮ ਦੇ ਬਾਰੇ ਜਾਣਕਾਰੀ ਦਿੰਦਾ ਹੈ ਕਿ ਨੌਨਿਤ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਸ ਕਾ ਸਰਾਮ, ਕਿ ਤੇਰੇ ਅੰਦਰ ਸੱਚ ਦਾ ਗਿਆਨ ਹੈ ਅਤੇ ਉਹਦੇ ਨਾਲ ਜਿਹੜਾ ਤੇਰਾ ਮਨ ਭਟਕਣ ਤੋਂ ਅਟਕ ਸਕਦਾ ਉਹਨੂੰ ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ। ਹੁਣ ਜਦੋਂ ਖੋਜਦਾ ਫਿਰ ਪਤਾ ਲੱਗਦਾ ਨਾ ਤਨ ਤੋਏ ਨਾ ਮਨ ਤੋਏ, ਮਾਇਆ ਮੋਹ ਬਿਆ ਪੈ ਤੋ। ਫਿਰ ਇਸ ਤਰ੍ਹਾਂ ਇਹ ਜਿਹੜਾ ਆਪਣਾ ਸਾਰਾ ਕੁਛ ਸੌਂਪ ਕੇ ਸੱਚ ਦੇ ਗਿਆਨ ਅੱਗੇ ਸਮਰਪਣ ਕਰਕੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਅਤੇ ਹੁਕਮ ਨੂੰ ਮੰਨ ਕੇ ਫਿਰ ਇਹ ਨਾਮ ਧਨ ਨੂੰ ਪਾ ਲੈਂਦਾ ਹੈ। ਗੁਰਬਾਣੀ ਦਾ ਉਪਦੇਸ਼ ਜਿਹੜਾ ਹੈਗਾ ਆਗਾਹ ਕਰ ਰਿਹਾ ਹੈਗਾ ਕਿ ਸੱਚ ਨੂੰ ਸਮਝਣਾ ਹੈਗਾ ਅਤੇ ਆਪਾਂ ਨੂੰ ਆਹ ਕੰਮ ਕਰਨਾ ਪੈਣਾ ਅਤੇ ਆਹ ਛੱਡਣਾ ਪੈਣਾ। ਇਸ ਕਰਕੇ ਇਹ ਜਿਹੜਾ ਨਾਮ ਧਨ ਹੈਗਾ ਇਹ ਨਾਮ ਦਾ ਖਜ਼ਾਨਾ ਹੈਗਾ। ਗੁਰਬਾਣੀ ਦਾ ਉਪਦੇਸ਼ ਜਿਹੜਾ ਸਾਰਾ ਹੈਗਾ ਇਹਦੇ ਵਿੱਚ ਨਾਮ ਧਨ ਦੀ ਜਾਣਕਾਰੀ ਹੈਗੀ ਹੈ, ਅਤੇ ਜੇ ਸਿੱਖ ਇਹ ਜਾਣਕਾਰੀ ਨੂੰ ਲੈ ਲਵੇ ਤਾਂ ਉਹ ਵਡਭਾਗੀ ਹੋ ਸਕਦਾ ਹੈ। ਵਡਭਾਗੀ ਦਾ ਮਤਲਬ ਹੈ ਉਹਦੇ ਪਹਿਲਾਂ ਦਾ ਭਾਗ ਥੋੜ੍ਹਾ ਕਿਉਂ ਹੋਇਆ, ਭਰਮ ਵਿੱਚ ਆ ਗਿਆ ਹੈਗਾ, ਅਗਿਆਨਤਾ ਵਿੱਚ ਆ ਗਈ ਹੈ, ਉਹਦੇ ਕਰਕੇ ਦਾ ਭਾਗ ਛੋਟਾ ਹੋਇਆ। ਪਰ ਜੇ ਇਹ ਸੱਚ ਦਾ ਗਿਆਨ ਵਿੱਚ ਜਿੰਨੀ ਜਗ੍ਹਾ 'ਤੇ ਹਨੇਰਾ ਹੈਗਾ, ਅਗਿਆਨਤਾ ਹੈਗਾ, ਅਤੇ ਤਾਂ ਇਹ ਉਹਨੂੰ ਆਪਣੇ ਵੱਡੇ ਭਾਗ ਕਰ ਸਕਦਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਗਿਆਨ ਅੰਜਨ ਗੁਰਦਿਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਹੁਣ ਗਿਆਨ ਅੰਜਨ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ ਉਹ ਸੁਰਮਾ ਹੈਗਾ, ਉਹ ਅੱਖ ਵਿੱਚ ਪਾ ਲਓ। ਹੁਣ ਗੁਰਬਾਣੀ ਜਿਹੜੀ ਹੈਗੀ ਆ ਦੁੱਖ ਸੁੱਖ ਹਰਖ ਸੋਗ ਪਾਪ ਪੁੰਨ ਇਹਨੂੰ ਨਹੀਂ ਮੰਨਦੀ ਹੈ, ਨਾ ਨਰਕ ਨੂੰ ਮੰਨਦੀ ਨਾ ਸੁਰਗ ਨੂੰ ਮੰਨਦੀ ਹੈਗੀ। ਅਤੇ ਜੇ ਇਹ ਚੀਜ਼ਾਂ ਤੁਸੀਂ ਛੱਡ ਦਿਓ ਤਾਂ ਜਿਹੜਾ ਸੁਰਮਾ ਸ਼ਬਦ ਤੁਸੀਂ ਅਗਰ ਸਾਡੀ ਅੱਖਾਂ ਵਿੱਚ ਪੈ ਗਿਆ ਹੈ, ਅੱਗੇ ਤੋਂ ਜਿਹੜੇ ਤੁਹਾਡਾ ਬੁੱਧੀ ਦਾ ਪਸਾਰ ਹੋਣਾ ਵੱਧ ਜਾਊਗਾ ਹੈਗਾ। ਅਤੇ ਇਸ ਤਰ੍ਹਾਂ ਜਿਹੜਾ ਹੈਗਾ ਸਿੱਖ ਹੈਗਾ ਜੇ ਗੁਰਬਾਣੀ ਦੀ ਸਿੱਖਿਆ ਨੂੰ ਲੈ ਲਵੇ, ਸਿੱਖੀ ਸਿੱਖਿਆ ਗੁਰ ਵਿਚਾਰ ਨਜ਼ਰੀ ਕਰਮ ਲੰਘਾਏ ਪਾਰ। ਜੇ ਗੁਰਬਾਣੀ ਦੀ ਸਿੱਖਿਆ ਨੂੰ ਆਪਾਂ ਲੈ ਰਹੇ ਤਾਂ ਸਿੱਖ ਹੈਗੇ, ਉਹਦੀ ਵਿਚਾਰ ਕਰਦੇ ਹੈਗੇ, ਫਿਰ ਆਪਣੇ 'ਤੇ ਪਰਮੇਸ਼ਰ ਦੀ ਮਿਹਰ ਹੋ ਸਕਦੀ ਹੈ ਅਤੇ ਆਪਾਂ ਪਾਰ ਹੋ ਸਕਦੇ ਹਾਂ। ਆਪਾਂ ਨਹੀਂ ਇਹ ਲੈਂਦੇ ਹੈਗੇ ਤਾਂ ਫਿਰ ਆਪਾਂ ਇੱਥੇ ਹੀ ਫਸੇ ਰਹਾਂਗੇ। ਸਤਿਗੁਰ ਸਿੱਖਾ ਹਾਲਤ ਪਲਤ ਸਵਾਰੇ, ਨਾਨਕ ਸਤਿਗੁਰ ਸਿੱਖੋ ਜੀ ਨਾਲ ਸਵਾਰੇ। ਹੁਣ ਜਿਹੜਾ ਸੱਚ ਦਾ ਗਿਆਨ ਹੈ ਸਿੱਖ ਦਾ ਹਾਲਤ ਅਤੇ ਪਲਤ ਸਵਾਰਦਾ ਹੈਗਾ। ਹਾਲਤ ਦਾ ਮਤਲਬ ਹੈਗਾ ਜਿਹੜਾ ਮਨ ਡੋਲਦਾ ਹੈਗਾ, ਕਹਿੰਦੇ ਡੋਲਣ 'ਤੇ ਰੱਖੋ ਪ੍ਰਭੂ ਨਾਨਕ ਦੇ ਘਰ ਹੱਥ। ਪਲਤ ਹੈਗਾ ਜਿਹੜਾ ਉਹਦਾ ਹਿਰਦੇ ਦੇ ਵਿੱਚ ਜਿਹੜੀ ਅਗਿਆਨਤਾ ਹੈਗੀ ਉਹਨੂੰ ਵੀ ਦੂਰ ਕਰਦਾ ਹੈਗਾ। ਹੁਣ ਜੇ ਪਹਿਲਾਂ ਤਾਂ ਮਨ ਨੇ ਗਿਆਨ ਲੈਣਾ ਹੈ, ਗੁਰਬਾਣੀ ਦੇ ਉਪਦੇਸ਼ ਨੂੰ ਮੰਨਣਾ ਹੈਗਾ। ਕਹੋ ਕਬੀਰ ਮਨ ਮਾਨਿਆ ਤੋਂ ਹਰ ਜਾਂਦਾ। ਜੇ ਮਨ ਜਿਹੜਾ ਹੈਗਾ ਸੱਚ ਨੂੰ ਲੈਣ ਨੂੰ ਮੰਨ ਲਵੇ ਤਾਂ ਫਿਰ ਜਿਹੜਾ ਇਹਦਾ ਬਾਹਰ ਤੀਰਥਾਂ ਇਸ਼ਨਾਨਾਂ 'ਤੇ ਭੱਜਿਆ ਫਿਰਦਾ ਹੈਗਾ, ਜਾਂ ਬਾਹਰਮੁਖੀ ਜੋ ਵੀ ਕਰਮ ਕਾਂਡ ਕਰਦਾ ਹੈ, ਜ਼ਮੀਨ ਜਮਾ ਕੇ ਵਿਕੇ ਸਦੀਵ ਕਰਮ ਭਰਮ ਹੈਗਾ, ਉਹਨੂੰ ਛੱਡ ਦਿੰਦਾ ਹੈਗਾ। ਉਹਨੂੰ ਛੱਡ ਕੇ ਫਿਰ ਪਲਤ ਅਤੇ ਹਿਰਦੇ ਵਿੱਚ ਵਾਸ ਕਰਦਾ, ਹਿਰਦੇ ਵਿੱਚ ਧਿਆਨ ਲਾਉਂਦਾ ਹੈਗਾ। ਜਦੋਂ ਹਿਰਦੇ ਵਿੱਚ ਧਿਆਨ ਲਾਉਂਦਾ ਹੈ
ਤੇ ਆਪਣੀ ਅਗਿਆਨਤਾ ਆਪਣੇ ਇਹ ਭਰਮ ਦੀ ਸਮਝ ਆਉਂਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਬਿਖਮੂ ਬਿਖਮ ਅਖਾੜਾ ਗੁਰ ਮਿਲ ਜੀਤਾ ਰਾਮ, ਗੁਰ ਮਿਲ ਜੀਤਾ ਹਰ ਹਰ ਕੀਤਾ ਟੂਟੀ ਭੀਤਾ ਭਰਮ ਗੜਾ। ਗਿਆਨ ਦਾ ਵਿਚਾਰ ਕਰਦਾ ਆਪਣੇ ਮੂਲ ਦੇ ਨਾਲ, ਕਿਉਂਕਿ ਉਹਦਾ ਭੋਜਨ ਗਿਆਨ ਹੈਗਾ। ਅਤੇ ਫਿਰ ਉਹਦੀ ਜਿਹੜੀ ਅਗਿਆਨਤਾ ਹੈਗੀ ਆ, ਅਗਿਆਨਤਾ ਤਾਂ ਦੋਨਾਂ ਦੀ ਹੈ। ਦੋ ਮਿਲ ਕਾਰਜ ਉਪਜੈ ਰਾਮ ਨਾਮ ਸੰਜੋਗ। ਜਿਹੜਾ ਕਾਰਜ ਦੋਨਾਂ ਦਾ ਫਸਿਆ ਹੋਇਆ, ਅੰਦਰਲੇ ਨੂੰ ਹਾਂ ਅਤੇ ਮਨ ਨੂੰ ਮੈਂ ਹੈਗੀ ਆ, ਮੈਂ ਆਪਣਾ ਉਹਨੂੰ ਸਰੀਰ ਸਮਝਦਾ ਹੈਗਾ। ਜਿਵੇਂ ਜਿਵੇਂ ਗਿਆਨ ਲਊਗਾ ਹੈਗਾ ਅਤੇ ਇਹ ਦੋਨਾਂ ਦਾ ਜਿਹੜਾ ਹੈਗਾ ਕੰਮ ਸਵਰਨਾ, ਦੋਨਾਂ ਦੀ ਅਗਿਆਨਤਾ ਖਤਮ ਹੁੰਦੀ ਹੈ। ਇਸ ਕਰਕੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇਸ ਕਰਕੇ ਮਨ ਨੂੰ ਕਿਹਾ ਕਿ ਤੂੰ ਜੋਤ ਦਾ ਸਰੂਪ ਹੈਗਾ, ਤੂੰ ਸੱਚ ਦਾ ਸਰੂਪ ਹੈਗਾ, ਤੂੰ ਉਹਨੂੰ ਸਮਝ। ਹੁਣ ਇਹਦਾ ਝੂਠ ਨੂੰ ਸਮਝਣ ਵਿੱਚ ਲੱਗਿਆ ਹੈ। ਝੂਠ ਨੂੰ ਸਮਝਣ ਕਰਕੇ ਇਹਦਾ ਹਾਲਤ ਵੀ ਖਤਰੇ ਵਿੱਚ, ਇਹਦਾ ਫਲਤ ਵੀ ਖਤਰੇ ਵਿੱਚ ਹੈਗਾ। ਡੋਲਦਾ ਰਹਿੰਦਾ, ਅਸ਼ਾਂਤੀ ਰਹਿੰਦੀ ਹੈ। ਨਾਨਕ ਸਤਿਗੁਰ ਸਿੱਖੋ ਜੀ ਨਾਟ ਸਮਾਰੇ। ਹੁਣ ਜਿਹੜਾ ਸਤਿਗੁਰ ਹੈਗਾ, ਜਿਹਨੂੰ ਸੱਚ ਦਾ ਗਿਆਨ ਹੈਗਾ, ਜਾਂ ਕਹਿ ਲਓ ਕਿ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ, ਉਹ ਸਿੱਖ ਨੂੰ ਇਹੋ ਹੀ ਉਪਦੇਸ਼ ਹੈਗਾ। ਉਹਦੇ ਜੀਅ ਵਾਸਤੇ, ਭਾਵ ਉਹਦੇ ਆਤਮਾ ਵਾਸਤੇ ਉਪਦੇਸ਼ ਹੈਗਾ। ਅਤੇ ਜੇ ਆਤਮ ਉਪਦੇਸ਼ ਜਿਹੜਾ ਹੈਗਾ ਲੈ ਲਵੇ ਤਾਂ ਉਹਦੇ ਨਾਲ ਜਿਹੜਾ ਜੀਅ ਹੈਗਾ ਉਹਦਾ ਜਿਹੜਾ ਗਿਆਨ ਵਿੱਚ ਵਾਧਾ ਹੁੰਦਾ, ਆਪਣੇ ਮੂਲ ਦੇ ਗਿਆਨ ਵਿੱਚ ਵਾਧਾ ਹੁੰਦਾ। ਇਸ ਤਰ੍ਹਾਂ ਜਿਹੜਾ ਸੱਚ ਦਾ ਗਿਆਨ ਹੈਗਾ ਉਹ ਸਿੱਖ ਦੀ ਆਤਮਿਕ ਅਵਸਥਾ ਨੂੰ ਉੱਚਾ ਕਰਦਾ ਹੈਗਾ। ਪਰ ਆਪਾਂ ਨੇ ਕੀ ਕੀਤਾ ਹੈਗਾ, ਆਪਾਂ ਸੰਸਾਰੀ ਚੀਜ਼ਾਂ ਦੇ ਵਿੱਚ ਹੀ ਫਸ ਕੇ ਰਹਿ ਗਏ ਹੈਗੇ ਹਾਂ। ਅਤੇ ਜਿਹੜਾ ਸਤਿਗੁਰ ਤੋਂ ਸੱਚ ਦਾ ਗਿਆਨ ਮਿਲਦਾ ਹੈ, ਉਹਦੀ ਬਜਾਏ ਅਸੀਂ ਸ਼ਬਦਾਂ ਦੀ ਜੰਤਰ ਮੰਤਰਾਂ ਦੇ ਤੌਰ 'ਤੇ ਵਰਤਣ ਲੱਗ ਗਏ ਹਾਂ। ਸਤਿਗੁਰ ਜੋ ਸੱਚ ਦਾ ਗਿਆਨ ਸਾਨੂੰ ਮਿਲਿਆ ਹੈ, ਗੁਰਬਾਣੀ ਦਾ ਉਪਦੇਸ਼ ਮਿਲਿਆ ਹੈ, ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਮਿਲਿਆ ਹੈ, ਆਪਾਂ ਉਹਦੇ ਬਿਲਕੁਲ ਉਲਟ ਕੰਮ ਕਰ ਰਹੇ ਹਾਂ। ਇਸ ਕਰਕੇ ਸਾਨੂੰ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਕਿ ਗੁਰਬਾਣੀ ਕੀ ਕਹਿ ਰਹੀ ਹੈ ਅਤੇ ਸਾਡੇ ਧਾਰਮਿਕ ਸਥਾਨਾਂ 'ਤੇ ਕੀ ਹੋ ਰਿਹਾ ਹੈਗਾ। ਜੇ ਆਪਾਂ ਸਮਝ ਲਵਾਂਗੇ, ਆਪਾਂ ਨੂੰ ਬਾਹਰ ਜਾਣ ਦੀ ਨਹੀਂ ਲੋੜ। ਆਪਾਂ ਘਰ ਬੈਠ ਕੇ ਵੀ ਗੁਰਬਾਣੀ ਦੇ ਉਪਦੇਸ਼ ਨੂੰ, ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਲਿਆ ਕੇ, ਜਾਂ ਅੱਜ ਕੱਲ੍ਹ ਇੰਟਰਨੈਟ 'ਤੇ ਅਵੇਲੇਬਲ ਹੈ, ਉਹਦੇ ਕੋਲੋਂ ਆਪ ਬਾਣੀ ਨੂੰ ਸਮਝੋ, ਉਹਦੀ ਵਿਚਾਰ ਕਰੋ। ਕਿਉਂਕਿ ਟੀਕਿਆਂ ਦੇ ਵਿੱਚ ਵੀ ਜੋ ਗੁਰਬਾਣੀ ਦੇ ਟੀਕੇ ਹੈ ਲਿਖੇ ਗਏ ਆ, ਉਹ ਵੀ ਪੁੰਨ ਪਾਪ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਲਿਖੇ ਗਏ ਆ, ਉਹਨਾਂ ਵਿੱਚ ਵੀ ਸੱਚ ਨਹੀਂ ਹੈ। ਇਸ ਕਰਕੇ ਜਿਹੜਾ ਵੀ ਸਿੱਖ ਹੈਗਾ ਗੁਰਬਾਣੀ ਨੂੰ ਗੁਰੂ ਮੰਨ ਕੇ, ਆਪਣੀ ਮੱਤ ਛੱਡ ਕੇ ਗੁਰੂ ਤੋਂ ਸਮਝਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਇਹਦੀ ਸਮਝ ਪੈ ਜਾਏਗੀ ਹੌਲੀ ਹੌਲੀ। ਜ਼ਰੂਰਤ ਹੈ ਕਿ ਸ਼ਬਦ ਦੀ ਵਿਚਾਰ ਕਰੇ, ਜਿੰਨੀ ਜਿੰਨੀ ਸਮਝ ਆਵੇ ਉਹਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੇ, ਉਹਦੇ ਅਨੁਸਾਰ ਚੱਲੇ, ਭਾਣਾ ਮੰਨੇ ਤਾਂ ਸਮਝ ਆ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।